ਕਿ ਕੋਈ ਇੱਕ ਡਾਕਟਰ ਵੀ ਹੋਵੇ ਉਹ ਡਾਕਟਰ ਦੀ ਵੀ ਸਲਾਹ ਸਹੀ ਹੋਵੇਗੀ ਜ਼ਰੂਰੀ ਨਹੀਂ ਹੈ, ਠੀਕ ਹੈ। ਬਟ ਮੈਡੀਕਲ ਗਾਈਡਲਾਈਨ ਕਹਿੰਦੀ ਆ ਕੰਪਲੀਕੇਸ਼ਨ ਜਦੋਂ ਤੱਕ ਨਹੀਂ ਆਉਂਦਾ, ਪੇਨ ਜਦੋਂ ਤੱਕ ਤੁਹਾਨੂੰ ਇੰਨਾ ਨਹੀਂ ਹੁੰਦਾ ਜਿਹੜਾ ਦਵਾਈ ਤੋਂ ਕੰਟਰੋਲ ਨਾ ਹੋਵੇ, ਤਾਂ ਤੁਸੀਂ ਆਪਰੇਸ਼ਨ ਕਰਾਉਣਾ। ਆਪਣਾ ਫਾਇਦਾ ਪਹਿਲਾਂ ਦੇਖਣਗੇ ਲੋਕ, ਬਰੋ ਸਾਇੰਸ ਹਨ, ਠੀਕ ਹੈ। ਕਿਸੇ ਇੱਕ ਪਾਸੇ ਕਿਸੇ ਨੇ ਸੁਣ ਲਿਆ ਕਿ ਆ ਜੜੀ ਬੂਟੀ ਨਾਲ ਇਹ ਚੀਜ਼ ਨਾਲ ਇਹ ਹੁੰਦਾ, 50 ਲੋਕਾਂ ਨੇ ਉਹ ਵੀ ਵੀਡੀਓ ਬਣਾ ਦੇਣਾ। ਅਸੀਂ ਦੋ ਹੀ ਕੰਮ ਕਰ ਸਕਦੇ ਹਾਂ, ਜਾਂ ਤਾਂ ਹੋਸਪਿਟਲਸ ਨੂੰ ਪੈਸਾ ਕਮਾ ਕਮਾ ਦੇਈਏ। ਡਾਕਟਰ ਦੇਸ਼ਮੁਖ ਸਰਟੀਫਾਈਡ ਡੈਥ ਐਟ 11:25 AM ਪੇਸ਼ੈਂਟਸ ਨੇਮ ਰਾਮਨਾਥ ਪਰ। ਜਬ ਪੇਸ਼ੈਂਟ ਮਰ ਗਿਆ ਹੈ ਤੋ ਆਪ ਲੋਕ ਅੰਦਰ ਬੈਠ ਕੇ ਕਿਆ ਆਪਣੇ 6 ਘੰਟੇ ਬੈਂਡ ਵਜਾ ਰਹੇ ਥੇ, ਹਾਂ। ਫਿਰ ਹਸਪੀਟਲ ਸਾਨੂੰ ਥੋੜਾ ਬਹੁਤ ਦਊਗਾ, ਉਹਦੇ ਲਈ ਫਿਰ ਸਾਨੂੰ ਪੇਸ਼ੈਂਟ ਦੇ ਅਨਨੈਸੈਸਰੀ ਟੈਸਟ, ਅਨਨੈਸੈਸਰੀ ਐਡਮਿਸ਼ਨ, ਅਨਨੈਸੈਸਰੀ ਦਵਾਈਆਂ, ਅਨਨੈਸੈਸਰੀ ਚੀਜ਼ਾਂ ਕਰਨੀ ਪੈਂਦੀਆਂ। ਕੋਈ ਕਹਿੰਦਾ ਆਯੁਰਵੇਦ ਖਰਾਬ ਆ, ਕੋਈ ਕਹਿੰਦਾ ਹੋਮਿਓਪੈਥੀ 'ਚ ਵੀ ਖਰਾਬ ਆ, ਕੋਈ ਕਹਿੰਦਾ ਮਸ ਮਾਲਿਸ਼ ਵਿੱਚ ਵੀ ਕੋਈ ਫਰਕ ਨਹੀਂ ਪੈਂਦਾ। ਨਹੀਂ, ਫਰਕ ਤੁਹਾਨੂੰ ਹਰ ਚੀਜ਼ ਨਾਲ ਪਏਗਾ। The internet is full of bro science, fake knowledge, half information or propaganda. Your quest of reliable, authentic health information ends here. So subscribe this channel and hit the bell icon and you never have to go anywhere else ever. This internet is full of bro science, half information and fake knowledge and propaganda. ਇਹ ਕਿਉਂ ਲਿਖਦੇ ਤੁਸੀਂ? ਦੇਖੋ, ਇੰਟਰਨੈਟ ਦੇ ਵਿੱਚ ਹਰ ਬੰਦੇ ਦੀ ਆਪਣੀ ਰਿਕੁਆਇਰਮੈਂਟ ਹੈ। ਜਿਸ ਬੰਦੇ ਦੀ ਦੁਕਾਨ ਆ, ਕਿਸੇ ਦੀ ਸ਼ੋਪ ਆ, ਕਿਸੇ ਦਾ ਕੋਈ ਸਟੋਰ ਆ, ਹੈ ਨਾ, ਉਹਨੇ ਆਪਣਾ ਵਿਕਰੀ ਕਰਨੀ ਆ ਅਤੇ ਉਹਨੇ ਆਪਣੀ ਪਬਲਿਸਿਟੀ ਕਰਨੀ ਆ, ਅਤੇ ਪਬਲਿਸਿਟੀ ਕਰਨ ਵੇਲੇ ਉਹ ਉਹਦੀ ਤਰੀਫਾਂ ਹੀ ਕਰੂਗਾ, ਹੈ ਨਾ, ਅਤੇ ਤਰੀਫਾਂ ਵਿੱਚੋਂ ਥੋੜ੍ਹਾ ਵੱਧ ਚੜ੍ਹ ਕੇ ਬੋਲਦਾ ਵਾ, ਹੈ ਨਾ। ਸ਼ੂਗਰ ਦੀ ਗੋਲੀ ਵੇਚਣ ਵਾਲਾ ਆ, ਸ਼ੂਗਰ ਦੀ ਜੜੀ ਬੂਟੀ ਵੇਚਣ ਵਾਲਾ ਕਹਿੰਦਾ ਸ਼ੂਗਰ ਲੋ ਹੋ ਜਾਏਗੀ ਤਾਂ ਮਿਠਾਈ ਖਾ ਲੈਣਾ ਜ਼ਰੂਰ, ਇਹ ਬਹੁਤ ਇਫੈਕਟਿਵ ਆ, ਹੈ ਕਿ ਨਹੀਂ। ਅਤੇ ਇਸ ਕਰਕੇ ਉਹ ਚੀਜ਼ ਪ੍ਰਮੋਸ਼ਨ 'ਚ ਆ ਜਾਂਦੀ ਆ, ਜਾਂ ਫਿਰ ਉਹ ਕੋਈ ਚੀਜ਼ਾਂ ਕਿਸੇ ਤੋਂ ਸੁਣ ਕੇ ਦੂਜਾ ਬੋਲ ਦਿੰਦਾ। ਅਤੇ ਇਹ ਕਿਉਂ ਆ, ਇਹ ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ ਹੈ, ਸੱਚ ਇਹ ਲੋਕਾਂ ਨੂੰ ਪਤਾ ਵਾ। ਬਸ ਇੰਨਾ ਵਾ ਕਿ ਲੋਕ ਕਈ ਵਾਰੀ ਇਹ ਭੁੱਲ ਜਾਂਦੇ ਆ ਕਿ ਬਈ ਹਰ ਬੰਦੇ ਦੀ ਹਰ ਸਲਾਹ ਨਹੀਂ ਮੰਨਣੀ ਹੁੰਦੀ। ਜੇ ਤੁਸੀਂ ਆਪ ਆਪਣੇ ਘਰੇ ਵੇਖੋਗੇ, 4 ਬੰਦੇ ਤੁਹਾਨੂੰ ਕੁਛ ਕੁਛ ਸਲਾਹ ਦੇਣ ਵਾਲੇ ਮਿਲ ਜਾਣਗੇ ਕਿ ਬਈ ਤੁਸੀਂ ਇੱਦਾਂ ਕਰ ਲਓ, ਤੁਸੀਂ ਉਹ ਕਰ ਲਓ, ਹੈ ਨਾ। ਪਰ ਹਰ ਸਲਾਹ ਸਹੀ ਨਹੀਂ ਹੁੰਦੀ। ਸਿਰਫ ਇੰਨੀ ਗੱਲ ਤੁਹਾਨੂੰ ਜ਼ਰੂਰ ਸਮਝਣੀ ਪੈਂਦੀ ਆ ਕਿ ਕੋਈ ਇੱਕ ਡਾਕਟਰ ਵੀ ਹੋਵੇ ਉਹ ਡਾਕਟਰ ਦੀ ਵੀ ਸਲਾਹ ਸਹੀ ਹੋਏਗੀ ਜ਼ਰੂਰੀ ਨਹੀਂ। ਪੜ੍ਹਿਆ ਲਿਖਿਆ MBBS MD ਕਿੰਨਾ ਵੀ ਵੱਡਾ ਡਾਕਟਰ ਹੋਵੇ, ਕਿਉਂਕਿ ਜਿਹੜੀ ਚੀਜ਼ ਕਿਤਾਬਾਂ 'ਚ ਲਿਖੀ ਆ ਉਹ ਵੀ ਓਵਰ ਟਾਈਮ ਚੇਂਜ ਹੁੰਦੀ ਆ। ਕਿਤਾਬਾਂ 'ਚ ਲਿਖਣ ਵਾਲੇ ਵੀ ਕਈ ਸਾਲਾਂ 'ਚ ਰਿਸਰਚ ਕਰਕੇ ਉਹਨਾਂ ਨੇ ਮੈਡੀਕਲ ਸਾਇੰਸ, ਉਹ ਵੀ ਚੀਜ਼ ਓਵਰ ਟਾਈਮ ਚੇਂਜ ਹੋ ਜਾਂਦੀ ਆ। ਜ਼ਰੂਰੀ ਕੀ ਆ ਕਿ ਤੁਸੀਂ ਇਹ ਦੇਖੋ ਕਿ ਅੱਜ ਦੇ ਰਿਕਮੈਂਡੇਸ਼ਨ ਕੀ ਕਹਿੰਦੇ, ਅੱਜ ਦੀ ਗਾਈਡਲਾਈਨ ਕੀ ਆ। ਅਤੇ ਇਸ ਕਰਕੇ ਮੈਂ ਆਪਣਾ ਯੂਟਿਊਬ ਚੈਨਲ ਵੀ ਇਸੇ ਬੇਸਿਸ 'ਤੇ ਬਣਾਇਆ ਸੀ ਕਿ ਆਪਾਂ ਆਪ ਦੇ ਲੈਵਲ 'ਤੇ ਨਹੀਂ ਦੱਸਾਂਗੇ, ਆਪਾਂ ਗਾਈਡਲਾਈਨ ਦੀ ਗੱਲ ਕਰਾਂਗੇ, ਰਿਕਮੈਂਡੇਸ਼ਨ ਦੀ ਗੱਲ ਕਰਾਂਗੇ। ਅਤੇ ਮੈਡੀਕਲ ਸਾਇੰਸ ਜਿਹੜਾ ਮਾਡਰਨ ਮੈਡੀਸਨ ਆ ਉਹ ਇਸੇ 'ਤੇ ਚੱਲਦਾ ਕਿ ਤੁਸੀਂ ਆਪਣਾ ਕਿਸੇ ਦੇ ਕਹਿਣ ਵਿੱਚ, ਜਿਸਮ ਕੋਈ ਮੈਡੀਕਲ ਕਾਲਜ ਦੇ ਵਿੱਚ ਜਾਂ ਈਵਨ ਹੋਸਪਿਟਲ ਦੇ ਵਿੱਚ ਕੋਈ ਸੀਨੀਅਰ ਇਸਦਾ ਕਰਦਾ ਕਿ ਕਿਸੇ ਨੂੰ ਛਾਤੀ ਦਰਦ ਹੋ ਜਾਏ ਤੁਹਾਨੂੰ ਐਂਜੀਓਗ੍ਰਾਫੀ ਕਰਨੀ ਚਾਹੀਦੀ, ਇੱਦਾਂ ਵੀ ਹੁੰਦੇ ਆ। ਕਈ ਡਾਕਟਰਾਂ ਦੇ ਇੱਦਾਂ ਮੰਨਣਾ ਕਿ ਤੁਸੀਂ ਜੋ ਵੀ ਹੋਵੇਗਾ ਐਂਜੀਓਗ੍ਰਾਫੀ ਕਰ ਲਿਓ, ਕੋਈ ਗੱਲ ਨਹੀਂ, ਸਾਈਡ ਇਫੈਕਟਸ ਹੋਵੇ ਘੱਟ ਆ। ਕੋਈ ਕਹੇਗਾ ਤੁਸੀਂ 20 ਸਾਲ ਦੀ ਉਮਰ 'ਤੇ ਛਾਤੀ, 30 ਸਾਲ ਦੀ ਉਮਰ ਹੈ, ਸਿਟੀ ਐਂਜੀਓਗ੍ਰਾਫੀ ਕਰ ਲਓ, ਠੀਕ ਹੈ। ਉਹਦਾ ਮੰਨਣਾ ਵਾ, ਸਮਝੇ, ਉਹਦਾ ਮੰਨਣਾ ਵਾ ਕਿ ਬਈ ਤੁਸੀਂ ਆਪਣਾ ਚੈੱਕਅਪ ਕਰਾ ਲਓ, ਕਿਉਂਕਿ ਉਹਨੂੰ ਲੱਗਦਾ ਕਿ ਬਈ ਦੂਜੇ ਜਿਹੜੇ ਉਹਦੇ ਸਾਈਡ ਇਫੈਕਟ ਆ ਉਸ ਤੋਂ ਵਧੀਆ ਤੁਸੀਂ ਆਪਣਾ ਹਾਰਟ ਅਟੈਕ ਨਾ ਆ ਜਾਏ, ਤੁਹਾਡਾ ਪਤਾ ਲੱਗ ਜਾਏ। ਬਟ ਉਹ ਮੈਡੀਕਲ ਗਾਈਡਲਾਈਨ ਨਹੀਂ ਆ। ਗੋਲਡ ਬਲੈਡਰ ਦੀ ਪੱਥਰੀ ਦਿਖਦੇ ਹੀ ਲੋਕ ਆਪਰੇਸ਼ਨ ਆਪਰੇਸ਼ਨ ਕਰਦੇ ਆ, ਸਾਰੇ ਡਾਕਟਰ ਇੰਡੀਆ ਦੇ ਵਿੱਚ ਆਪਰੇਸ਼ਨ ਆਪਰੇਸ਼ਨ ਕਰਦੇ ਆ, ਪਰ ਉਹ ਗਾਈਡਲਾਈਨ ਨਹੀਂ ਆ। ਇੰਡੀਆ ਦੇ ਵਿੱਚ ਕਹਿਣ ਵਾਲੇ ਗੱਲ ਵੱਖਰੀ ਆ, ਠੀਕ ਹੈ। ਬਟ ਮੈਡੀਕਲ ਗਾਈਡਲਾਈਨ ਕਹਿੰਦੀ ਆ ਕੰਪਲੀਕੇਸ਼ਨ ਜਦੋਂ ਤੱਕ ਨਹੀਂ ਆਉਂਦਾ, ਪੇਨ ਜਦੋਂ ਤੱਕ ਤੁਹਾਨੂੰ ਇੰਨਾ ਨਹੀਂ ਹੁੰਦਾ ਜਿਹੜਾ ਦਵਾਈ ਤੋਂ ਕੰਟਰੋਲ ਨਾ ਹੋਵੇ, ਤਾਂ ਤੁਸੀਂ ਆਪਰੇਸ਼ਨ ਕਰਾਉਣਾ। ਤਾਂ ਇਸ ਕਰਕੇ
ਇੰਡੀਆ ਦੇ ਵਿੱਚ ਜਾਂ ਪੂਰੀ ਯੂਟਿਊਬ ਦੇ ਵਿੱਚ ਇੰਟਰਨੈਟ ਦੇ ਵਿੱਚ ਇਹ ਚੀਜ਼ ਬਹੁਤ ਆ ਕਿ ਪ੍ਰੋਪਾਗੈਂਡਾ ਆ, ਆਪਣਾ ਫਾਇਦਾ ਪਹਿਲਾਂ ਦੇਖਣਗੇ ਲੋਕੀ, ਬਰੋ ਸਾਇੰਸ ਆ, ਠੀਕ ਹੈ, ਕਿਸੇ ਇੱਕ ਪਾਸੇ ਕਿਸੇ ਨੇ ਸੁਣ ਲਿਆ ਕਿ ਆਹ ਜੜੀ ਬੂਟੀ ਨਾਲ ਇਹ ਚੀਜ਼ ਨਾਲ ਇਹ ਹੁੰਦਾ, 50 ਲੋਕਾਂ ਨੇ ਉਹੀ ਵੀਡੀਓ ਬਣਾ ਦੇਣਾ, ਠੀਕ ਹੈ, ਕਿ ਆਹ ਸੁਣ ਲਿਆ, ਆਹ ਸੁਣ ਲਿਆ, ਆਹ ਸੁਣ ਲਿਆ, ਤੁਸੀਂ ਵੀ ਆਈ ਕਰੋ, ਤੁਸੀਂ ਵੀ ਆਈ ਕਰੋ, ਤੁਸੀਂ ਵੀ ਆਈ ਕਰੋ, ਅਤੇ ਦੈਟ ਇਜ਼ ਬਰੋ ਸਾਇੰਸ ਵਿਚ ਇਜ਼ ਨੋਟ ਪ੍ਰੂਵਨ, ਸਮਝੇ, ਸਮਝੀ, ਸੰਬੜੀ ਸੈਡ ਕਿ ਐਸਾ ਹੋਤਾ ਹੈ, ਆਪ ਐਸਾ ਕਰ ਲੈਣਾ। ਸੋ ਦੈਟਸ ਵਾਈ ਪੀਪਲ ਸ਼ੁਡ ਅੰਡਰਸਟੈਂਡ ਦੈਟ ਮੈਕਸੀਮਮ 70-80-90% ਡੇਟਾ ਅਗਰ ਤੁਸੀਂ ਕੱਢੋਗੇ ਤਾਂ ਆਲ ਦ ਨੌਲੇਜ ਵਿਚ ਇਜ਼ ਔਨ ਇੰਟਰਨੈਟ ਜੋ ਤੁਹਾਡੇ ਕੰਨਾਂ 'ਚ ਪੈਂਦੀ ਆ ਉਹਦੇ ਵਿੱਚੋਂ 80-90% ਗਲਤ ਹੋਏਗੀ, ਭਰੋਸੇਮੰਦ ਨਹੀਂ ਹੋਏਗੀ, ਵੜਾ ਵਧਾ ਚੜਾ ਕੇ ਤੁਹਾਨੂੰ ਦੱਸਿਆ ਹੋਏਗਾ। ਹੁਣ ਤੁਹਾਨੂੰ ਡਿਸਾਈਡ ਕਰਨਾ ਹੈ ਕਿ ਤੁਸੀਂ ਉਹਨੂੰ ਕਿਸ ਤਰ੍ਹਾਂ ਯੂਜ਼ ਕਰਨਾ। ਤੁਸੀਂ ਸਾਰੀ ਚੀਜ਼ਾਂ ਅਜ਼ਮਾ ਕੇ ਤਾਂ ਨਹੀਂ ਦੇਖੋਗੇ, ਅਤੇ ਉਹ ਚੀਜ਼ ਤੁਹਾਨੂੰ ਚੁਣਨੀ ਹੈ ਕਿ ਮੈਂ ਕਿਹੜੀ ਚੀਜ਼ ਅਜ਼ਮਾਵਾਂਗਾ, ਕਿਹੜੀ ਚੀਜ਼ ਦਾ ਸਾਈਡ ਇਫੈਕਟ ਹੈ, ਕਿਹੜੀ ਚੀਜ਼ ਦਾ ਨਹੀਂ ਆ। ਕੋਈ ਕਹੂਗਾ ਕਿ ਬਈ ਇਹ ਕਸ਼ਮੀਰ ਦੇ ਅਖਰੋਟ ਆ, ਇੰਨੇ ਵਧੀਆ ਅਖਰੋਟ ਆ, ਇਹਦੇ ਖਾਣ ਨਾਲ ਸ਼ੂਗਰ ਠੀਕ ਹੋ ਜਾਂਦੀ ਆ, ਹੈ ਨਾ, ਤੁਸੀਂ ਜਾ ਕੇ ਕਸ਼ਮੀਰ ਜਾ ਕੇ ਤਾਂ ਲੈ ਕੇ ਨਹੀਂ ਆਓਗੇ ਕਿ ਮੇਰੀ ਮਦਰ ਦੀ ਸ਼ੂਗਰ ਹੈਗੀ ਆ, ਹੈ ਨਾ, ਦਵਾਈ ਬੰਦ ਕਰਕੇ ਉਹ ਤਾਂ ਨਹੀਂ ਸ਼ੁਰੂ ਕਰੋਗੇ, ਪਰ ਕਹਿਣ ਵਾਲਾ ਤਾਂ ਤੁਹਾਨੂੰ ਕਹਿ ਰਿਹਾ। ਸੋ ਦੈਟ ਇਜ਼ ਵਾਟ ਆਈ ਐਮ ਸਪੋਜ਼, ਯੂ ਹੈਵ ਟੂ ਸਟਾਰਟ ਵਿਦ ਦੈਟ ਬਿਲੀਫ ਕਿ ਵਟ ਐਵਰ ਆਈ ਹੈਵ ਹਰਡ ਮਾਈਟ ਨੋਟ ਬੀ ਟਰੂ, ਐਂਡ ਦੈਨ ਅੰਡਰਸਟੈਂਡ ਫਰੋਮ ਦਾ ਬੇਸਿਕਸ। ਜਦੋਂ ਤੁਸੀਂ ਆਪਣੀ ਸਲੇਟ ਖਾਲੀ ਕਰਕੇ ਗੱਲ ਸੁਣਨ ਲੱਗੋਗੇ ਨਾ ਕਿ ਹਾਂ ਕਿ ਬਿਮਾਰੀ ਕੀ ਆ, ਕਿਉਂ ਹੋਈ ਆ, ਉਹਦੀ ਜੜ੍ਹ 'ਤੇ ਜਾ ਕੇ ਗੱਲ ਕਰੋਗੇ, ਫਿਰ ਹੀ ਸਲੂਕ ਸਲੂਸ਼ਨ ਤੁਹਾਨੂੰ ਮਿਲੇਗਾ।